ਸੋ ਆਨੰਦਗੜ੍ਹ ਪਿੰਡ ਦੇ ਵਿੱਚ ਪਹੁੰਚ ਗਏ ਆ ਜੀ ਅਸੀਂ। ਸਰਦੂਲਗੜ੍ਹ ਤਹਿਸੀਲ ਹੈ ਤੇ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੈ। ਇੱਕ 27 ਸਾਲ ਦਾ ਸਾਡਾ ਨੌਜਵਾਨ ਸੁਖਵਿੰਦਰ ਸਿੰਘ ਜਿਹੜਾ ਕਿ 26 ਤਰੀਕ ਦੇ ਟਰੈਕਟਰ ਮਾਰਚ ਵਾਸਤੇ ਗਿਆ ਸੀ ਤੇ ਵਾਪਸ ਆਉਂਦਿਆਂ ਰਸਤੇ ਦੇ ਵਿੱਚ ਕੋਈ ਐਸਾ ਪਤਾ ਨਹੀਂ ਹੁਣ 27 ਉਹ ਸਾਰਾ ਕੋਈ ਡਿਪਰੈਸ਼ਨ ਲੈ ਗਿਆ ਜਾਂ ਕੀ ਗੱਲ ਹੋਈ, ਹਿਸਾਰ ਦੇ ਨਜ਼ਦੀਕ ਹੀ ਉਸਨੂੰ ਅਟੈਕ ਆ ਗਿਆ ਅਤੇ 27 ਸਾਲ ਦੀ ਯੰਗ ਉਮਰ ਦੇ ਵਿੱਚ ਉਹ ਸਾਡਾ ਹੋਣਹਾਰ ਜਿਹੜਾ ਇੱਕ ਮੈਂ ਸਮਝਦਾ ਸੰਘਰਸ਼ੀ ਯੋਧਾ ਆਪਣੀ ਜ਼ਿੰਦਗੀ ਇਸ ਸੰਘਰਸ਼ 'ਤੇ ਲੈ ਕੇ ਲਾ ਗਿਆ। ਸੋ ਆਓ ਉਹਨਾਂ ਦੇ ਘਰ ਤੁਹਾਨੂੰ ਲੈ ਕੇ ਚੱਲਦੇ ਹਾਂ। ਸੋ ਵੇਖੋ ਆਪਾਂ ਪਹਿਲਾਂ ਵੀ ਜਤਿੰਦਰ ਸਿੰਘ ਜਿਹੜਾ ਕਿ ਇਸੇ ਖੇਤਰ ਦਾ ਹੀ ਸੀ, ਫਤਾ ਮੌਲੂਕਾ ਜਿਹਦੇ ਭੋਗ 'ਤੇ ਆਪਾਂ ਉਦੋਂ ਗਏ ਸੀ ਸਭ ਤੋਂ ਪਹਿਲਾਂ। ਸੋ ਉੱਥੋਂ ਹੀ ਇਹ ਸੇਵਾ ਦੀ ਆਰੰਭਤਾ ਹੋਈ ਸੀ। ਸੋ ਇਹ ਵੀ 27 ਸਾਲ ਦਾ ਮਹਿਜ਼ 27 ਸਾਲ ਉਮਰ ਜਿਹੜੀ ਹੈ ਆਪਾਂ ਸਮਝ ਹੀ ਸਕਦੇ ਹਾਂ। ਸੋ ਇਹ ਘਰ ਪਰਿਵਾਰ ਆਪਾਂ ਦੇਖ ਸਕਦੇ ਹਾਂ ਜਿਵੇਂ ਆਮ ਆਪਣਾ ਹੁੰਦਾ ਹਰ ਘਰ ਦੇ ਵਿੱਚ। ਇੱਥੇ ਆਪਾਂ ਦੇਖ ਸਕਦੇ ਹਾਂ ਕਿ ਪਸ਼ੂਆਂ ਦੀ ਹਵੇਲੀ ਜਾਂ ਸਾਰਾ ਉਹਨਾਂ ਦਾ ਪ੍ਰਬੰਧ ਵੀ ਨਾਲ ਹੀ ਹੁੰਦਾ। ਸੋ ਇਹ ਸਾਦੇ ਜਿਹੇ ਘਰਾਂ ਦੇ ਵਿੱਚੋਂ ਉੱਠ ਕੇ ਸੰਘਰਸ਼ ਲੜੇ ਜਾ ਰਹੇ ਨੇ। ਸੋ ਇਹ ਸੰਘਰਸ਼ ਜਜ਼ਬਿਆਂ ਦੇ ਸੰਘਰਸ਼ ਨੇ, ਜਾਬਤੇ ਦੇ ਸੰਘਰਸ਼ ਨੇ। ਸੋ ਟਾਈਮ ਕਾਫੀ ਹੋ ਚੁੱਕਾ, ਅਸੀਂ ਵੈਸੇ ਗੁਸਤਾਖੀ ਕਰ ਰਹੇ ਹਾਂ ਉਹਨਾਂ ਦੇ ਪਰਿਵਾਰ ਨੂੰ ਇਸ ਵਕਤ ਆ ਕੇ ਮਿਲ ਕੇ, ਪਰ ਕਾਫੀ ਦੂਰ ਆਏ ਹੋਏ ਸੀ, ਅਸੀਂ ਸੋਚਿਆ ਕਿ ਇਸ ਪਰਿਵਾਰ ਦੀ ਸੇਵਾ ਵੀ ਅਸੀਂ ਅੱਜ ਹੀ ਕਰ ਸਕੀਏ। ਸੋ ਸਮਾਂ ਵੈਸੇ ਇਸ ਵਕਤ ਆਮ ਪਿੰਡਾਂ ਦੇ ਵਿੱਚ ਸੌਂ ਜਾਂਦੇ ਨੇ। ਸੋ ਕਟੜੂ ਵਛੜੂ ਇਹ, ਸੋ ਮੈਨੂੰ ਲੱਗਦਾ ਕਿ ਦੁੱਧ ਡੇਅਰੀ ਦਾ ਨਾਲ ਕੰਮ ਇਹ ਪਰਿਵਾਰ ਕਰਦੇ। ਸੋ ਅਸੀਂ ਹੁਣ ਇਸ 27 ਸਾਲਾ ਨੌਜਵਾਨ ਦੇ ਘਰ ਪਹੁੰਚੇ ਹਾਂ ਜੀ। ਤੁਹਾਡਾ ਸੰਗਤ ਏਡ ਦਾ ਸੁਨੇਹਾ ਲੈ ਕੇ ਤੁਹਾਡੇ ਵੱਲੋਂ ਭੇਜੀ ਹੋਈ ਉਹ ਮਾਇਆ ਉਹ ਪਿਆਰ ਲੈ ਕੇ, ਤਾਂ ਕਿ ਅਸੀਂ ਉਹਨਾਂ ਦੀ ਦੁੱਖ ਦੀ ਘੜੀ ਵਿੱਚ ਸ਼ਰੀਕ ਹੋ ਸਕੀਏ। ਸੋ ਇਹ ਤਸਵੀਰ ਹੈ ਜੀ ਸਾਡੇ ਉਸ ਨੌਜਵਾਨ ਦੀ, ਦੇਖੋ ਸੁਖਵਿੰਦਰ ਸਿੰਘ ਬਰਾੜ ਜਿਹੜਾ ਕਿ ਇਸ ਸੰਘਰਸ਼ ਦੇ ਲੇਖੇ ਲੱਗ ਗਿਆ। ਸੋ ਇਸ ਪਰਿਵਾਰ ਦੇ ਨਾਲ ਅਸੀਂ, ਸੋ ਇਹ ਬੱਚਾ ਜੀ ਛੋਟਾ ਜਿਹਾ, ਸੋ ਇਹ ਉਹਨਾਂ ਦੇ ਮਾਤਾ ਜੀ, ਇਹ ਛੋਟਾ ਬੱਚਾ। ਹਾਂਜੀ ਸੁਖਵਿੰਦਰ ਸਿੰਘ ਦੇ ਧਰਮ ਪਤਨੀ ਜੀ। ਸੋ ਬਿਲਕੁਲ ਮੈਂ ਸਮਝਦਾ ਕਿ ਇਹ ਸੰਗਤ ਜੀ ਆ ਤੁਸੀਂ ਦੇਖ ਸਕਦੇ ਹੋ, ਇਸ ਚੀਜ਼ ਨੂੰ ਲਫਜ਼ਾਂ 'ਚ ਵੀ ਬਿਆਨ ਨਹੀਂ ਅਸੀਂ ਕਰ ਸਕਦੇ ਜੋ ਬੱਚਿਆਂ ਦਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ ਘਾਟਾ ਪਿਆ। ਸੋ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੇ ਨਾਲ ਸਾਂਝ ਕਰਨ ਦੇ ਵਾਸਤੇ ਅਸੀਂ ਪਹੁੰਚੇ ਹਾਂ। ਸੋ ਕੁਝ ਇਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਹਾਂਜੀ ਹਾਂਜੀ, ਕੀ ਨਾਮ ਵਿੱਚ ਤੁਹਾਡਾ? ਜਸਵਿੰਦਰ। ਥੋੜ੍ਹਾ ਦੱਸੋਗੇ ਕੀ ਘਟਨਾ ਵਾਪਰੀ ਸੀ, ਕਿਵੇਂ? ਮੇਰੇ ਭਰਾ ਜੀ 25 ਨੂੰ ਗਏ ਸੀਗੇ ਉੱਥੇ ਦਿੱਲੀ। ਅੱਛਾ ਜੀ। ਹਾਂਜੀ, ਪਰੇਡ ਦੇ ਵਿੱਚ ਸ਼ਾਮਿਲ ਹੋਣ ਲਈ। ਅੱਛਾ ਜੀ। ਅਤੇ ਕੋਈ 26 ਨੂੰ ਵਾਪਸ ਆ ਰਹੇ ਸੀ ਰਾਤ ਨੂੰ ਹੀ। ਅੱਛਾ। ਪਰੇਡ ਖਤਮ ਹੋਣ ਤੋਂ ਬਾਅਦ ਹੀ। ਅੱਛਾ ਜੀ। ਥੋੜ੍ਹੇ ਜਿਹੇ ਪਹਿਲਾਂ ਵੀ ਟੈਨਸ਼ਨ ਜੀ ਲੈਂਦੇ ਰਹਿੰਦੇ ਸੀਗੇ ਆਹ ਚੀਜ਼ਾਂ ਦੀ, ਦੇਖਦੇ ਸੀਗੇ ਦਿਮਾਗ 'ਤੇ ਅਤੇ ਬੀਬੀ ਦੀ ਮਾੜੀ ਮੋਟੀ ਨੂੰ ਪਹਿਲਾਂ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਸੀ। ਬਸ ਉੱਥੋਂ ਦੇਖ ਕੇ ਜਦੋਂ ਘਬਰਾ ਗਈ ਵੀ ਆਹ ਚੀਜ਼ਾਂ ਇਹਨਾਂ ਨੇ ਕਿਤੇ ਦੇਖੀ ਨਹੀਂ ਸੀ, ਗੋਲੀ ਗਾਲੀ ਚੱਲਦਾ ਸਿਸਟਮ। ਅੱਛਾ। ਰਸਤੇ ਵਿੱਚ ਆਉਂਦੇ ਨਾਲ ਅਚਨਚੇਤ ਚੇਤ ਅਟੈਕ ਆ ਗਿਆ, ਜਿਹਦੇ ਕਰਕੇ ਸੀ ਹੋਸਪਿਟਲ ਪਹੁੰਚਣ ਤੋਂ ਪਹਿਲਾਂ ਮੌਤ ਹੋ ਗਈ ਸੀ। ਕਿੱਥੇ ਘਟਨਾ ਵਾਪਰੀ? ਹਿਸਾਰ ਦੇ ਲਾਗੇ। ਹਿਸਾਰ ਦੇ
ਤੁਸੀਂ ਨਾਲ ਹੀ ਸੀਗੇ ਸਰ? ਨਹੀਂ ਨਹੀਂ ਜੀ, ਮੇਰੇ ਨਾਲ ਹੀ ਹੋਰ ਸੀ ਮੁੰਡੇ ਹੋਰ ਸੀਗੇ। ਦੇਖੋ ਏਡਾ ਯੰਗ ਸਾਡਾ ਵੀਰ ਜਿਹੜਾ ਇਹਦੇ ਲਿਖ ਕੇ ਲੱਗ ਚੁੱਕਾ। ਸੋ ਇਹਨਾਂ ਪਰਿਵਾਰਾਂ ਦੇ ਨਾਲ ਮੈਂ ਸਮਝਦਾ ਕਿ ਦੁੱਖ ਸਾਂਝਾ ਕਰਨਾ ਵੀ ਬੜਾ ਜਿਗਰੇ ਵਾਲਾ ਕੰਮ ਹੈ। ਇਹਨਾਂ ਪਰਿਵਾਰਾਂ ਦੇ ਕੋਲ ਪਹੁੰਚਣਾ, ਇਹ ਤਸਵੀਰਾਂ ਜਿਹੜੀਆਂ ਨੇ ਦਿਲ ਨੂੰ ਹਿਲਾਉਣ ਵਾਲੀਆਂ ਨੇ। ਪਤਾ ਨਹੀਂ ਉਹ ਕਿਹੜੇ ਪੱਥਰ ਨੇ ਜਿਹੜੇ ਤਖਤਾਂ 'ਤੇ ਬੈਠੇ ਨੇ ਜਿਨ੍ਹਾਂ ਨੂੰ ਇਹ ਸਾਰਾ ਕੁਝ ਪੰਬਦਾ ਨਹੀਂ। ਸੋ ਇਹ ਉਹਦੇ ਮਾਤਾ ਜੀ, ਉਹਦੀ ਧਰਮ ਪਤਨੀ, ਛੋਟਾ ਜਿਹਾ ਬੱਚਾ ਜਿਹਨੂੰ ਸ਼ਾਇਦ ਅਜੇ ਇਸ ਗੱਲ ਦਾ ਕੋਈ ਅਹਿਸਾਸ ਵੀ ਨਹੀਂ। ਜਦੋਂ ਨਿੱਕੇ ਜਿਹੇ ਬੱਚੇ ਨੇ, ਹਾਂਜੀ, ਜਦੋਂ ਆ ਨਿੱਕੇ ਜਿਹੇ ਬੱਚੇ ਨੇ ਆਪਦੀ ਮੰਮੀ ਨੂੰ ਪੁੱਛਣਾ ਹੈ ਜਾਂ ਆਪਦੀ ਦਾਦੀ ਜੀ ਨੂੰ ਪੁੱਛਣਾ ਹੈ ਵੀ ਮੇਰਾ ਪਿਤਾ ਜੀ ਕਿੱਥੇ ਵਾਗੇ, ਕਿੱਧਰ ਗਏ, ਅਤੇ ਇਹਨਾਂ ਦੇ ਦਿਲ 'ਤੇ ਉਦੋਂ ਕੀ ਬੀਤੂਗੀ? ਅਤੇ ਬਹੁਤ ਜ਼ੁਲਮ ਕਰ ਰਹੀ ਹੈ ਸਰਕਾਰ ਕਿਸਾਨਾਂ 'ਤੇ, ਮਜ਼ਦੂਰਾਂ 'ਤੇ, ਕਿਰਤ ਕਰਨ ਵਾਲੇ ਲੋਕਾਂ 'ਤੇ, ਜਿਹੜੇ ਕਦੇ ਮੋਦੀ ਵਰਗੇ ਵੀ ਉਹ ਰੋਟੀ ਖਾਂਦੇ ਆ ਜਿਹੜੇ ਇੱਥੋਂ ਕਿਸਾਨ ਅੰਨ ਪੈਦਾ ਕਰਦੇ ਆ ਉਸ ਵਿੱਚੋਂ ਹੀ। ਉਹਨਾਂ ਨੂੰ ਸੋਚਣਾ ਚਾਹੀਦਾ ਵੀ ਆਹ ਜਿਹੜਾ ਨਿੱਕਾ ਜਿਹਾ ਬੱਚਾ, ਇਹਦੇ ਪਿਓ ਜਿਹੜਾ ਇਹ ਸਿਰ ਤੋਂ ਆਪਦੇ ਤੋਂ ਪਿਓ ਦੀ ਸਾਇਆ ਖੋ ਬੈਠਾ ਹੈ, ਇਹਨੂੰ ਕਿੱਦਾਂ ਆਪਦਾ ਪਿਓ ਲੱਭਣਾ ਹੈ? ਜੇ ਇਹੋ ਜਿਹੇ ਕਾਲੇ ਕਾਨੂੰਨ ਨਾ ਲੈ ਕੇ ਆਉਂਦੇ ਤਾਂ ਸ਼ਾਇਦ ਇਹਦੇ ਪਿਓ ਦੀ ਸਾਇਆ ਜਿਹੜੀ ਉਹ ਸਿਰ ਤੋਂ ਨਹੀਂ ਉੱਠਣੀ ਸੀ। ਐਡੀਆਂ ਦੁਸ਼ਮਣ ਸਰਕਾਰਾਂ ਕਿਸਾਨਾਂ ਦੀਆਂ ਕਿਉਂ ਬਣੀਆਂ ਹੋਈਆਂ? ਇਸ ਤਾਂ ਝੋਲੀ ਅੱਡ ਕੇ ਸਰਕਾਰਾਂ ਨੂੰ ਕਹਿੰਦੇ ਹਾਂ ਵੀ ਝਾਕੋ ਇਸ ਪਰਿਵਾਰਾਂ ਵਾਲੀ, ਆ ਕੇ ਇਸ ਭੈਣ ਦੀਆਂ ਅੱਖਾਂ ਦੇ ਅੱਥਰੂ ਦੇਖੋ ਜਿਹੜੇ ਤੁਹਾਡੇ ਕਾਲੇ ਕਾਨੂੰਨਾਂ ਨੇ, ਲਹੂ ਦੇ ਅੱਥਰੂ ਇਸ ਦੀਆਂ ਭੈਣ ਦੀਆਂ ਅੱਖਾਂ 'ਚੋਂ ਡਿੱਗੀ ਜਾਂਦੇ ਆ। ਅਤੇ ਬਹੁਤ ਸਰਕਾਰਾਂ ਵੋਟਾਂ ਵੇਲੇ ਆ ਕੇ ਸਾਨੂੰ ਕਹਿੰਦੀਆਂ ਵੀ ਅਸੀਂ ਤੁਹਾਡੇ ਹਾਂ, ਕਿਸਾਨਾਂ ਦੇ ਹਾਂ, ਉਦੋਂ ਸਾਡੇ ਨਾਲ ਆ ਕੇ ਸਾਡੇ ਚਟਨੀ ਕੁੰਡੇ ਦੇ ਵਿੱਚ ਘਸਾ ਕੇ ਰੋਟੀ ਵੀ ਖਾ ਜਾਂਦੇ ਆ। ਅਤੇ ਹੁਣ ਇਹੋ ਜਿਹੇ ਬੱਚਿਆਂ ਦੀ ਆ ਕੇ ਕੋਈ ਸਾਰ ਨਹੀਂ ਲੈਂਦੇ ਸਰਕਾਰਾਂ ਵਾਲੇ, ਜਿਹੜੇ ਕੁਰਸੀ 'ਤੇ ਬੈਠੇ ਉਹਨਾਂ ਨੇ ਤਾਂ ਕੀ ਲੈਣੇ ਆ? ਜਿਹੜੇ ਹਰੇ ਹੋਏ ਰਾਹੁਲ ਗਾਂਧੀ ਹੋ ਰਹੇ ਆ, ਉਹਨਾਂ ਨੇ ਵੀ ਨਹੀਂ ਆ ਕੇ ਸਾਡੀ ਬਾਤ ਪੁੱਛੀ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ, ਆਪਾਂ ਵੋਟਾਂ ਵੇਲੇ ਪੁੱਛਾਂਗੇ ਉਹਨਾਂ ਨੂੰ, ਹੁਣ ਤਾਂ ਜਿਹੜੀ ਦੁਸ਼ਮਣੀ ਆਪਣੇ ਨਾਲ ਕੱਢਦੇ ਆ ਕੱਢਦੇ ਆ, ਉਹਨਾਂ ਦੇ ਵੋਟਾਂ ਵੇਲੇ ਘੇਰ ਘੇਰ ਕੇ ਪੁੱਛਾਂਗੇ ਅਸੀਂ ਵੀ ਸਾਡੀਆਂ ਜਿਹੜੀਆਂ ਜ਼ਿੰਦਗੀਆਂ ਲਈਆਂ ਉਹ ਕਿਉਂ ਲਈਆਂ ਤੁਸੀਂ, ਕਿਉਂ ਨਹੀਂ ਕਾਲੇ ਕਾਨੂੰਨ ਰੱਦ ਕਰਦੇ? ਕਾਲੇ ਕਾਨੂੰਨਾਂ ਦੇ ਵਾਸਤੇ ਦੇਖੋ ਇਸ ਮਾਹੌਲ ਨੂੰ, ਮੈਂ ਸਮਝਦਾ ਕਿ ਤੁਹਾਡਾ ਵੀ ਦਿਲ ਦਰਵਿਆ ਬੈਠਾ ਹੋਏਗਾ। ਇਹ ਛੋਟਾ ਜਿਹਾ ਬੱਚਾ ਸਾਡੀ ਮੈਨੂੰ ਲੱਗਦਾ ਜੀ ਸਕੂਲ ਵੀ ਨਹੀਂ ਜਾਣ ਲੱਗਿਆ ਹੋਣਾ ਜੀ। ਜਦੋਂ ਜਾਣ ਲੱਗਿਆ ਕੋਈ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਕੀਤੀਆਂ? ਕੀ ਉਹਨਾਂ ਦੇ ਮਨ 'ਚ ਸੀ ਦਿੱਲੀ ਜਾਣ ਵਾਸਤੇ? ਕੁਛ ਨਹੀਂ, ਵਧੀਆ ਜਾਂਦੇ ਸੀਗੇ, ਫਰੈਂਡਸ ਨਾਲ ਰਹਿੰਦੇ ਸੀਗੇ, ਦੋ ਦਿਨਾਂ ਦੀ ਛੁੱਟੀ ਮਿਲੀ, ਖੁਸ਼ੀ ਖੁਸ਼ੀ ਗਏ ਆ ਘਰੋਂ। ਅੱਛਾ, ਕਿੱਥੇ ਜੌਬ ਕਿੱਥੇ ਕਰਦੇ ਸੀ? ਰੋਹਾਨੀ ਕੰਪਨੀ 'ਚ ਕਰਦੇ ਸੀਗੇ, ਪ੍ਰਾਈਵੇਟ ਜੌਬ ਕਰਦੇ ਸੀਗੇ। ਅੱਛਾ, ਛੁੱਟੀ ਲੈ ਕੇ ਗਏ ਸੀ? ਹਾਂਜੀ, ਦੋ ਦਿਨਾਂ ਦੀ ਛੁੱਟੀ ਸੀਗੀ। ਅੱਛਾ, ਛੁੱਟੀ ਦੇ ਕਰਕੇ ਫਿਰ ਉੱਧਰ ਗਏ ਸੀ? ਹਾਂਜੀ। ਹੁਣ ਕੀ ਉਹਨਾਂ ਹਾਕਮਾਂ ਨੂੰ, ਉਹਨਾਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿੰਨਾ ਕਰਕੇ ਸਾਰਾ ਕੁਝ ਵਾਪਰਿਆ? ਆਪਣੇ ਜਜ਼ਬਾਤ ਸਾਂਝੇ ਨਹੀਂ ਕਰੋਗੇ ਤੇ ਉਹਨਾਂ ਨੂੰ ਜਾਗ ਨਹੀਂ ਆਉਣੀ। ਇਹ ਖਾਮੋਸ਼ੀ ਬਹੁਤ ਕੁਝ ਕਹਿ ਰਹੀ ਹੈ, ਜੇ ਕੋਈ ਸੁਣਨ ਵਾਲਾ ਹੋਏ ਤੇ ਬਹੁਤ ਕੁਝ ਕਹਿ ਰਹੀ ਹੈ। ਇਹਨਾਂ ਮਾਵਾਂ ਦੇ ਦਰਦ, ਇਹਨਾਂ ਭੈਣਾਂ ਦੇ ਦਰਦ। ਵੇਖੋ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸਰਕਾਰਾਂ ਨੂੰ? ਸਰਕਾਰਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਜਿਵੇਂ ਕੋਈ ਰਹਿ ਦੇਣ, ਚੰਗੀ ਦੇਣ। ਅਸੀਂ ਬੱਚਿਆਂ ਨੂੰ ਇਹੀ ਕਹਿ ਰਹੇ ਵੀ ਜਿਹੜਾ ਨਿੱਕਾ ਜਿਹਾ ਬੱਚਾ ਮੇਰੀ ਨੂੰ, ਇਹਨਾਂ ਨੂੰ ਕੋਈ ਉਹੀ ਗੱਲ
जानकारी दी। छोटा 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 जहा बच्चा है, आज पहले दिन स्कूल गया, ਤੁਸੀਂ ਭੈਣ ਜੀ ਕੁਝ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਹਾਲਾਤਾਂ ਨੂੰ? ਤੁਸੀਂ ਵੀ ਦੇਖ ਰਹੇ ਹੋ ਤੁਹਾਨੂੰ ਚੇਕਣ ਜੀ, ਮੋਦੀ ਨੇ ਬਹੁਤ ਬੜਾ ਕੰਮ ਕਰ ਰੱਖਿਆ, ਜੋ ਇਹ ਜਵਾਨਾਂ ਦੀਆਂ ਜਾਨਾਂ ਜਾਂਦੀਆਂ ਨੇ ਤੇ ਫਿਰ ਸਾਡੇ ਮਾਪਿਆਂ ਦਾ ਕੋਈ ਜਗਤ ਜੀ। ਸਹੀ ਗੱਲ ਜਿਹੜੀ ਭੈਣ ਜੀ ਨੇ ਗੱਲ ਕੀਤੀ, ਇਦਾਂ ਜਵਾਨ ਪੁੱਤ ਜਿਨ੍ਹਾਂ ਦੇ ਤੁਰਦੇ ਹੋਰ ਉਹਨਾਂ ਦਾ ਕੀ ਜੀਣਾ ਬਚਦਾ। मैं समझता इतने कुछ बहुता बोलन की जां विचार रखने की गल भी नहीं, ये तो हालात देखे ही बनते। जी थोड़ा की नाम जी? मिलवंत सिंह। यही पिंड है अपना जी? हाँ जी, बच्चा से। अच्छा, किदां दा माहौल चाल सी कि जदों गया? बिल्कुल ठीक समय सी, इहनूं 25-26 की छुट्टी मिली हुई सी। अच्छा जी। हाँ जी, 25 गए ने वधिया जी, 26 नूं सनी रात नूं फोन आया जी, नाल मुंडा सी जी, नाल वी घबराहट महसूस कर रहे हैं। उस तो बाद जदों उन्होंने ने देखा भी एक साइड से उन्होंने पानी की बोतल जदों पी के मतलब दोबारा गड्डी दे विच बैठन लगे, वह ज़्यादा घबराहट महसूस कर लगे जी अपने आप में ज़्यादा। अच्छा, जदों गड्डी साइड पर खड़ाई है दोबारे कहिंदा मैं उन्हें छेती लै चलो, कहिंदा मैनूं कुछ हो ही आ रहा है। बस 5-10 मिनट ही अगे गड्डी तुरी आई है, नाल दी नाल ही रस्ते दे विच ही उत्थे डैथ हो गई है। ਸੋਏ ਮੈਂ ਸਮਝਦਾ 26 ਦੇ ਹਾਲਾਤਾਂ ਦਾ ਅਸਰ ਕਹਿ ਲਈਏ ਜਾਂ ਜਿਹੜੇ ਵੀ ਜੋ ਵੀ ਕਾਰਨ, ਪਰ ਕਾਰਨ ਤਾਂ ਇਹ ਕਾਲੇ ਕਾਨੂੰਨ ਹੀ ਆ ਨਾ ਜਿਹੜੇ ਇੰਨੇ ਕਾਲੇ ਹੋ ਗਏ। ਕਿਉਂ ਪ੍ਰੋਫੈਸਰ, ਇਹ ਕਾਲੇ ਕਾਨੂੰਨ ਕਿੰਨੇ ਕਾਲੇ ਹੋ ਗਏ ਆ ਸਾਡੇ ਸਾਹਮਣੇ ਆ ਜੀ? ਸਾਡੇ ਕੋਲ ਕੋਈ ਸ਼ਬਦ ਨਹੀਂ ਗੁਰਪ੍ਰੀਤ ਜੀ, ਬਿਲਕੁਲ, ਅਤੇ ਬੜੀ ਜ਼ਿਗਰੇ ਦੇ ਨਾਲ ਸਾਨੂੰ ਇਹਨਾਂ ਪਰਿਵਾਰਾਂ ਦਾ ਸਾਹਮਣਾ ਕਰਨਾ ਪੈਂਦਾ, ਬੜਾ ਔਖਾ। ਸੰਗਤ ਜੀ, 5-6 ਪਰਿਵਾਰ ਕੋਲ ਆਏ ਹਾਂ, ਬੜਾ ਔਖਾ ਹੈ ਜਰਨਾ ਤੇ ਇੱਥੇ ਆ ਕੇ ਤਾਂ ਅਸੀਂ ਇਹਨਾਂ ਪਰਿਵਾਰਾਂ ਦਾ ਕੋਈ ਮੁੱਲ ਨਹੀਂ ਮੋੜ ਸਕਦੇ। ਅਸੀਂ ਸੰਗਤ ਏਡ ਵੱਲੋਂ ਹੈ ਨਾ, ਸੰਗਤ ਏਡ ਦੀ ਟੀਮ ਇਹਨਾਂ ਪਰਿਵਾਰਾਂ ਦਾ ਤਿਲ ਫੁੱਲ ਦੁੱਖ ਵਟਾਉਣ ਵਾਸਤੇ ਹਾਜ਼ਰ ਹੋਣ ਹੋਇਆ ਸੀ। ਸਾਡੇ ਕੋਲ ਇਸ ਵੇਲੇ 9 ਵੱਜ ਗਏ ਅਤੇ ਅਸੀਂ ਮੈਂ ਸੰਗਤ ਏਡ ਦਾ ਹੈ ਨਾ, ਅਤੇ ਸੰਗਤ ਟੈਲੀਵਿਜ਼ਨ ਦੀ ਟੀਮ ਦਾ ਸਮੁੱਚੇ ਭਾਈ ਸਾਹਿਬ ਭਾਈ ਬਿੰਦਰ ਸਿੰਘ ਜੀ UK ਵਾਲਿਆਂ ਦਾ ਅਤੇ ਉਹਨਾਂ ਦੇ ਸਾਰੇ ਸਹਿਯੋਗੀ ਸੱਜਣਾਂ ਦਾ ਅਤੇ ਉਹਨਾਂ ਦੀ ਪੂਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਆਪਣੇ ਮਾਨਸਾ ਜ਼ਿਲ੍ਹੇ ਦੇ ਵੱਲੋਂ ਕਿਸਾਨਾਂ ਵੱਲੋਂ ਤਹਿ ਦਿਲੋਂ ਧੰਨ ਕਰਦਾ ਜਿਨ੍ਹਾਂ ਨੇ ਇਹ ਪਹਿਲਕਦਮੀ ਕਰੀ ਆ। ਤੁਸੀਂ ਥੋੜ੍ਹਾ ਗੱਲ ਗੁਰਪ੍ਰੀਤ ਜੀ, ਪੈਸੇ ਦੀ ਨਹੀਂ ਹੁੰਦੀ ਹੈ ਨਾ, ਪੈਸੇ ਨਾਲ ਕਿਸੇ ਦਾ ਦੁੱਖ ਵੀ ਨਹੀਂ ਬਣਾਇਆ ਜਾ ਸਕਦਾ ਹੁੰਦਾ, ਅਤੇ ਦੁੱਖ ਤਾਂ ਬਣਾਇਆ ਜਾ ਸਕਦਾ ਹੁੰਦਾ ਵੀ ਅਸੀਂ ਉਹਨਾਂ ਦੀ ਧਿਰ ਬਣ ਕੇ ਖੜੀਏ। ਬਿਲਕੁਲ, ਧਿਰ ਦੀ ਵੱਡੀ ਗੱਲ, ਜਦੋਂ ਗੁਰੂ ਸਾਹਿਬ ਆਪਣੇ ਹੈ ਨਾ ਚਾਰੇ ਸਾਹਿਬਜ਼ਾਦਿਆਂ ਨੂੰ ਵਾਰ ਦਿੰਦੇ ਆ, ਮਤਲਬ ਇੱਕ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਦੀ ਸ਼ਹੀਦੀ ਹੋ ਜਾਂਦੀ ਆ, ਅਤੇ ਉਹਦੀ ਧਿਰ ਕੌਣ ਬਣੀ? ਅਤੇ ਗੁਰੂ ਸਾਹਿਬ ਦੀ ਧਿਰ ਵੀ ਉਦੋਂ ਸਿੱਖ ਸੰਗਤ ਬਣੀ, ਸਿੱਖ ਫੌਜਾਂ ਬਣੀਆਂ ਹੈ ਨਾ, ਅਤੇ ਉਹ ਇਸ ਵੇਲੇ ਜਿਹੜੀ ਕਿਸਾਨ ਫੌਜ ਆ, ਇਸ ਵੇਲੇ ਸਾਡੀ ਕਿਸਾਨ ਫੌਜ ਆ, ਇਹ ਕਿਸਾਨ ਫੌਜ ਇਹਨਾਂ ਪਰਿਵਾਰਾਂ ਦੀ ਜਦੋਂ ਧਿਰ ਬਣੇਗੀ। ਅੱਜ ਸਾਡਾ ਇੱਕ ਸਾਡੇ ਨਾਲ ਮਲਕੀਤ ਸਿੰਘ ਜੀ ਸਰੂਲਗੜ੍ਹ ਦੇ ਝਨੀਰ ਦੇ ਬਲਾਕ ਦੇ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਨੇ, ਉਹ ਸਵੇਰ ਦੇ ਸਾਡੇ ਨਾਲ ਚੱਲੇ ਹੋਏ ਨੇ, ਅਤੇ ਉਹਨਾਂ ਦਾ ਵੀ ਬਹੁਤ ਕਿਸਾਨਾਂ ਪਰਿਵਾਰਾਂ ਦੇ ਨਾਲ ਲਗਾਓ ਆ, ਕਿਵੇਂ ਉਹ ਇਹ ਸੰਘਰਸ਼ ਲੜ ਰਹੇ ਹੈਗੇ ਨੇ। ਅਸੀਂ ਤਿਲ ਫੁੱਲ ਜਿਹੜੀ ਭੇਟਾ UK ਦੀ ਸੰਗਤ ਨੇ ਭੇਜੀ ਇਹਨਾਂ ਪਰਿਵਾਰਾਂ ਦੇ ਲਈ, ਅਸੀਂ ਉਹਨਾਂ ਪਰਿਵਾਰਾਂ ਨੂੰ 1 ਲੱਖ ਰੁਪਏ ਦੀ ਜਿਹੜੀ ਪਹਿਲੇ ਗੇੜ ਦੇ ਵਿੱਚ ਜਿਹੜੀ ਅਸੀਂ ਉਹ ਮਦਦ ਦੇ ਰਹੇ ਹਾਂ। ਅਸੀਂ ਮਾਤਾ ਜੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਡੀ ਜਿਹੜੀ ਤਿਲ ਫੁੱਲ ਜਿਹੜੀ ਮਦਦ ਆ ਸਾਡੀ ਪ੍ਰਵਾਨ ਕਰਨ ਪ੍ਰਵਾਨ ਕਰੋ ਸਾਡੀ, ਅਤੇ ਅਸੀਂ ਕੋਈ ਜਿਹੜਾ ਹੈਗਾ ਅਸੀਂ ਕੋਈ ਕੋਈ ਬਹੁਤੀ ਵੱਡੀ ਮਦਦ ਨਹੀਂ ਕਰ ਸਕਦੇ, ਬਹੁਤੀ ਵੱਡੀ ਸੇਵਾ ਤਾਂ ਨਹੀਂ, ਪਰ ਇਹੀ ਆ ਕਿ ਪੂਰੀ ਸਿੱਖ ਕੌਮ ਪੂਰਾ ਪੰਜਾਬ ਦੇਸ਼ ਵਿਦੇਸ਼ ਦੇ ਜਿਹੜੇ ਲੋਕ ਨੇ ਉਹ ਸਾਰੇ ਇਹਨਾਂ ਨਾਲ ਖੜੇ ਆ। ਹਾਂਜੀ ਬੇਟੀ, ਬਹੁਤ
दुख होया जी सानू सारे ही नागा आनंदगढ़ नू साडे भरा जी जिहड़ी इस शहादत हुई है जी। तो असीं धन्नवाद करदे आ साडे जो कि विदेशां दे साडे भरा बैठे ने तुसीं भाई साहब पहलां वी असीं देखदे आ इलाके दे विच जिवें कि साडे फत्ते नौजवान सी उहदे विच उत्थे वी तुसीं मदद कीती सी ਤੇ ਸਾਡੇ ਕਿਸਾਨ ਯੂਨੀਅਨ ਦੇ ਸਾਡੇ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇੱਦਾਂ ਦੀ ਮਦਦ ਨਹੀਂ ਕਰਨਾ ਚਾਹੁੰਦੇ ਸੰਗਤ ਜੀ ਸੱਚੀ ਗੱਲ ਬੜੀ ਔਖੀ ਇਹ ਹਾਕਮੋ ਸਮਝ ਆਓ ਇੱਦਾਂ ਦੀ ਮਦਦ ਕਰਨੀ ਬੜੀ ਔਖੀ ਹੈ ਜਵਾਨ ਪੁੱਤਾਂ ਦੇ ਘਰਾਂ 'ਚ ਜਾ ਕੇ ਨਾ ਉਹਦੀ ਤਾਂ ਸੱਜ ਵਿਆਹੀ ਸੀ ਵਿਚਾਰ ਬਿਲਕੁਲ ਜੀ ਅਸੀਂ 40 ਦਿਨਾਂ ਦੀ ਵਿਆਹੀ ਦੇ ਸਰਕਾਰਾਂ ਨੂੰ ਵੀ ਅਸੀਂ ਬੜੀ ਲਾਹਨਤ ਪਾਉਂਦੇ ਹਾਂ ਜੀ ਵੀ ਉਹ ਕੁਛ ਨਾ ਕੁਛ ਸੋਚਣ ਸਾਡੇ ਕਿਸਾਨਾਂ ਬਾਰੇ ਔਰ ਅਸੀਂ ਸਾਡੇ ਜਿਵੇਂ ਇੱਕ ਉਗਰਾਹਾਂ ਸਾਹਿਬ ਕੰਨੀ ਸਾਡੇ ਪ੍ਰਧਾਨ ਆਏ ਨੇ ਬਲਾਕ ਪ੍ਰਧਾਨ ਮਲਕੀਤ ਸਿੰਘ ਜੀ ਕੋਟ ਧਰਮ ਵੀ ਦਿਨ ਰਾਤ ਇਹ ਸਾਡਾ ਦੁੱਖ ਬਣਾਉਂਦੇ ਨੇ ਅਤੇ ਜਿਹਨਾਂ ਲੋਕਾਂ ਨੂੰ ਅਸੀਂ ਵੋਟਾਂ ਪਾਉਣੇ ਆ ਜਿਹਨਾਂ ਲੋਕਾਂ ਨੂੰ ਅਸੀਂ ਰਾਜ ਭਾਗ ਦਿੰਦੇ ਹਾਂ ਉਹ ਸਾਨੂੰ ਕੁਛ ਨਹੀਂ ਦੇ ਰਹੇ ਅਸੀਂ ਬਹੁਤ ਸਾਡੇ ਕਿੰਨੀ ਝੱਕ ਹੋ ਕਿਉਂ ਤੁਸੀਂ ਕਾਲੇ ਕਾਨੂੰਨ ਲੈ ਕੇ ਆਓ ਵਾਪਸ ਕਰੋ ਕਿਉਂ ਮਾਵਾਂ ਦੇ ਪੁੱਤਾਂ ਨੂੰ ਤੁਸੀਂ ਮਾਰ ਰਹੇ ਹੋ ਜਿਹੜੇ ਸਾਡੇ NRI ਸਾਡੇ ਭਰਾ ਨੇ ਅਸੀਂ ਕਹਿੰਦੇ ਵੀ ਰੱਬ ਉਹਨਾਂ ਨੂੰ ਬਹੁਤ ਤਰੱਕੀਆਂ ਦੇਵੇ ਹੋਰ ਉਹਨਾਂ ਨੂੰ ਉੱਚਾ ਲੈ ਕੇ ਜਾਵੇ ਇਹੀ ਗੱਲ ਅਸੀਂ ਕਹਿ ਸਕਦੇ ਬਿਲਕੁਲ ਅਸੀਂ ਕਹਿੰਦੇ ਹਾਂ ਹਾਕਮਾਂ ਨੂੰ ਵੀ ਸਾਡਾ ਸ਼ਬਦ ਹੋਰ ਨਾ ਪਰਖੋ ਜਾਵੇ ਹੁਣ ਸਾਥੋਂ ਇਹ ਸ਼ਬਦ ਨਹੀਂ ਸਹਿ ਹੁੰਦਾ ਜਦੋਂ ਸਾਡੇ ਭਰਾਵਾਂ ਦੀਆਂ ਜਾਨਾਂ ਜਾ ਰਹੀਆਂ ਨੌਜਵਾਨਾਂ 20-20 ਸਾਲ ਦੇ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ ਜਿਹੜੀ ਉਹਦੀ ਅੱਜ ਸੱਜ ਵਿਆਹੀ ਹੈ ਉਹਦੇ ਪਰਿਵਾਰ 'ਤੇ ਗਾਹਾਂ ਕੀ ਬੀਤਦੀ ਹੋਊ ਉਹਦੇ ਮਾਂ ਪਿਓ 'ਤੇ ਕੀ ਬੀਤਦੀ ਹੋਊ ਉਹਦੇ ਸਿਰ 'ਤੇ ਕੀ ਬੀਤਦੀ ਹੋਣੀ ਹੈ ਵੀ ਜਿਹੜੇ ਤੁਹਾਡੇ ਕਾਲੇ ਵਰਕੇ ਇਹਨਾਂ ਨੂੰ ਆਪਦੇ ਨੂੰ ਪਾਸੇ ਕਰ ਲਓ ਅੱਗੋਂ ਕੁਛ ਸਿੱਟ ਦਿਓ ਨਹੀਂ ਅਸੀਂ ਬਹੁਤ ਤਪੇ ਬੈਠੇ ਹਾਂ ਅੱਕੇ ਬੈਠੇ ਹਾਂ ਸਾਡੇ ਅੱਖਾਂ ਦੇ ਵਿੱਚੋਂ ਅੱਥਰੂ ਵਗ ਰਹੇ ਆ ਜਿਹੜੇ ਉਹਨਾਂ ਨੂੰ ਉਹਨਾਂ ਤੋਂ ਪੜ੍ਹਨਾ ਚਾਹੀਦਾ ਵੀ ਕੀ ਕਹਿ ਰਹੇ ਆ ਸਾਡੇ ਅੱਖਾਂ ਦੇ ਅੱਥਰੂ ਸਾਡਾ ਜਬਰ ਨਾ ਪਰਖੋ ਬਿਲਕੁਲ ਦੁਸ਼ਮਣੋ ਗੱਲ ਸਹੀ ਹੈ ਤਾਂ ਦੁਸ਼ਮਣਾਂ ਵਾਲੀ ਗੱਲ ਹੀ ਹੈ ਇਹ ਕੋ ਆਪਣੇ ਮੁਲਕ ਦੇ ਬਛਿੰਦਿਆਂ ਵਾਲੀਆਂ ਗੱਲਾਂ ਥੋੜ੍ਹੀਆਂ ਨੇ ਜੋ ਹੋਈਆਂ ਸਮਝਦਾ ਇਹ ਸਾਡੇ ਅਲਫਾਜ਼ ਇੱਥੇ ਮੁੱਕ ਗਏ ਨੇ ਹਾਂਜੀ ਵੀਰ ਜੀ ਹਾਂਜੀ ਇਹਨਾਂ ਨਾਲ ਹੋ ਗਈ ਸੀ ਆਓ ਸਰਦਾਰ ਜੀ ਗੱਲ ਤਾਂ ਔਖੀ ਹੈ ਪਰ ਤੁਹਾਡਾ ਕੀ ਨਾਂ ਜੀ ਕੇਵਲ ਸਿੰਘ ਹੁਣ ਤਾਂ ਸਾਡੇ ਸਵਾਲ ਵੀ ਮੁੱਕ ਗਏ ਆ ਆਖਮੋ ਤੁਹਾਡਾ ਦਿਲ ਪਤਾ ਨਹੀਂ ਕਾਹਦਾ ਬਣਿਆ ਕੀ ਕਹਿਣਾ ਚਾਹੁੰਦੇ ਸਰਦਾਰ ਜੀ ਇਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰਾਂ ਨੂੰ ਜਿਹੜੇ ਇਹ ਕਾਲੇ ਕਾਨੂੰਨ ਹੈ ਛੇਤੀ ਵਾਪਸ ਲੈ ਲੈਣ ਸਾਡੇ ਜਿਹੜੇ ਜਵਾਨ ਪੁੱਤ ਹੈ ਇਹ ਨਾ ਘਰੋਂ ਜਾਣ ਕਿਸੇ ਦੀਆਂ ਨਾ ਸਹਾਤਾਂ ਹੋਣ ਵੀ ਛੇਤੀ ਛੇਤੀ ਵਾਪਸ ਲੈ ਜਾਣ ਬਿਲਕੁਲ ਹੋਰ ਨਾ ਕੋਈ ਇੱਦਾਂ ਜਵਾਨ ਪੁੱਤ ਮੋਢਿਆਂ 'ਤੇ ਰੱਖ ਕੇ ਖੜਨਾ ਪਏ ਵੇਖ ਲਓ ਇੱਥੇ ਕਿਹੜੀ ਅੱਖ ਹੈ ਜਿਹੜੀ ਨਮ ਨਹੀਂ ਰਾਤ ਦਾ ਕਿੰਨਾ ਹੀ ਰਾਤ ਹੋ ਗਈ ਇਹਨਾਂ ਭੈਣਾਂ ਦੇ ਇਹਨਾਂ ਮਾਵਾਂ ਦੇ ਹੰਝੂ ਉਹ ਤੁਹਾਨੂੰ ਦੀਦੇ ਨਹੀਂ ਓਏ ਹਾਂ ਬੜੀ ਮਾੜੀ ਹੁੰਦੀ ਆ ਕਿਸੇ ਮਜ਼ਲੂਮ ਦੀ ਹਾਂ ਜਿਹੜੀ ਹੈ ਨਾ ਉਹ ਬੜੀ ਵੱਡੀ ਪਰਲੋ ਤੋਂ ਵੀ ਵੱਡੀ ਹੋ ਜਾਂਦੀ ਹੈ ਅਤੇ ਪਰਲੋਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ ਆ ਵੇਖ ਹੀ ਲਿਆ ਆਪਾਂ ਉੱਧਰ ਕੀ ਬਣਿਆ ਸੋ ਆਪਾਂ ਹੋਰ ਤਬਾਈ ਨੂੰ ਸੱਦਾ ਨਾ ਦਈਏ ਨਦਰ ਪੱਠੀ ਜੇਕਰ ਇਹ ਸੁਲਤਾਨਾ ਘਾਓ ਕਰਾਏਂਦਾ ਉਹ ਸੁਲਤਾਨਾ ਨੂੰ ਘਾ ਖੋਦਣ 'ਤੇ ਵੀ ਲਾ ਦਿੰਦਾ ਉਹਦੀ ਨਜ਼ਰ ਕਿਤੇ ਪੁੱਠੀ ਨਾ ਹੋ ਜੇ ਹਾਕਮੋ ਇਹ ਸਾਰਾ ਕੁਝ ਵੇਖਣਾ ਇਹ ਸਾਰਾ ਕੁਝ ਚੱਲਣਾ ਬੜਾ ਔਖਾ ਹੈ ਸਮਝ ਆਓ ਸਮਝ ਆਓ ਸਮਝ ਆਓ